ਜਦੋਂ ਮੇਲਾ ਵਰਡ ਤੁਸੀਂ ਸੁਣਦੇ ਹੋ ਸਭ ਤੋਂ ਪਹਿਲਾਂ ਤੁਹਾਡੇ ਦਿਮਾਗ ਦੇ ਵਿੱਚ ਕੀ ਆਉਂਦਾ ਕਰਾਊਡ ਹੈਗਾ ਲਾਊਡ ਹੋਏਗਾ ਇੰਜੋਏ ਹੋਏਗਾ ਮਿਊਜ਼ਿਕ ਹੋਏਗਾ ਬਹੁਤ ਸਾਰੀ ਖਾਣੇ ਪੀਣੇ ਕੀ ਚੀਜ਼ਾਂ ਔਰ ਗੇਮਸ ਸਮਾਨ ਕਲਚਰ ਹੁੰਦੇ ਸੀ ਸੌਂਗਸ ਹੁੰਦੇ ਸੀਗੇ ਆਈਟਮਸ ਹੁੰਦੀ ਗਿੱਧਾ ਹੁੰਦਾ ਭੰਗੜਾ ਹੁੰਦਾ ਉਹ ਇੱਕ ਪੂਰਾ ਐਟਮੋਸਫੇਅਰ ਬਣਦਾ ਸੀਗਾ ਅਖਾੜੇ ਲੱਗਦੇ ਹੁੰਦੇ ਅਖਾੜੇ ਵੀ ਲੱਗਦੇ ਹੁੰਦੇ ਸੀਗੇ ਕੀ ਮਿਸ ਕਰਦੇ ਹੋ ਕੀ ਮਿਸ ਕਰਦੇ ਹੋ ਜਲੇਬੀਆਂ ਹੁਣ ਇਹ ਹੈਗਾ ਕਾਟਨ ਕੈਂਡੀ ਆ ਇਹ ਆਓ ਬਸ अकॉर्डिंग टू मी तो देखो जी जी पिंड के मेलियां की गल होंगी भी आपसी प्रेम प्यार होंगे जो भाईचारा होंगे भी सारे मिलते एक दूजे पहले मैं मेलिया च जिमें अजकल तो लोगों का मिठा ही बनता है अगे लोग जलेबियां खाते टोटल डिफरेंट है उत्थे तुसी देखोगे तो समान खरीदने वाला है बट कल्चर वाला कुछ नहीं अपना जो मेला वर्ड होंगे ना मेले जाती है मुटियारे नहीं मेला तेनू वेखदा मैनू आ लाइन ही चेते आ मेला मेला हर कोई कहता चलो कोई गल नहीं अब जे इतने लोग आए हुए हैं उन्होंने गलबात करते कि उन्होंने यह मेला ज कार्निवल शहर वाल किमें लग्या की खास लगता है जो इदा के कार्निवल्स लगते हैं लगने चाहिए कि नहीं या फिर जो कार्निवल ज मेला वर्ड तुम सुनते हो जा पढ़ते हो तो थोड़े दिमाग के सब तो पहला की आता यह जाके गल बात लोगों करते हैं देखते हैं कि कौन कौन ज़्यादा एक्साइटड हों जो योजे वर्ड्स जोजे मेले लगते हैं अच्छा मैंने दसो कि मेला यह तुम अज ही देखना आए हो कुछ दिन हो गए लगे न वैसे कि पहला भी आए हो असं पहला भी आते रहे हैं इधर आगे थोड़ा इंटरस्टिंग माहौल होता है इंजॉय भी होता है कि वीकेंड है सारा मतलब वीकेंड टेंशन में इसके यहाँ पे थोड़ा रिलीफ मिल जाता है कि खास लगता है जो इदा के मेले पर आने तो रिलैक्स मूड है काफी इंजॉयमेंट शॉपिंग भी थोड़ी बहुत हो जाती है और थोड़ा कुछ नया नया मिल जाता है अट्रैक्टिव तो मजा आता है तुम्हें क्या खास लगता है जो इदा आते कार्निवल ते मेले ते अच्छा लगता है अच्छा लगता है कुड़ियों तो निके निके चीजा लैके दे तो उन्ने ची खुश हो जाती है अच्छा जो मेला जिहड़ा अपना हुंदा ना पिंडां वालियां दा मेला हुंदा ते शहरां वालियां दा अजकल कार्निवल वजदा है हाँ मेला वर्ड दिमाग च आउंदा जां सुणदे हो ते सब तो पहला की आउंदा ध्यान दे विच कि क्राउड होएगा क्राउड होएगा लाउड होएगा इंजॉय होएगा म्यूजिक होएगा या कोई सेलिब्रिटी आएगा तो इंजॉय करांगे बस मेन तां ही आ तुसीं जदों मेला वर्ड सुणदे हो जां देखदे हो की आउंदा सब तो पहला दिमाग च उसमें कुछ एक इंटरेस्टिंग क्योंकि फेस्टिवल है उस फेस्टिवल के हिसाब से जाते हैं कि एक अट्रैक्टिव अटैचमेंट जुड़ी होती है कि एक भावना जुड़ी होती है उसी के हिसाब से जाते हैं यहाँ पे सिर्फ इंजॉयमेंट के हिसाब से जाते हैं कोई उसके हिसाब से नहीं आते वहाँ पे एक अलग ही अट्रैक्टिव होती है बुलाते हैं कि हाँ सारे आए उसके हिसाब से जाते हैं अच्छा तो तुसी तुहानू कोई याद है पहला का मेला देखा हो कोई जाते कभी गए मेले से पहला हाँ जी केड़ा कोई तो याद हो तो लखनऊ में गई हूँ यहाँ में पहली बार अच्छा कितना ही ठीक हो हाँ जी हाँ एकदम ठीक है जी बिल्कुल जी वधिया कितों दे हो चंडीगढ़ ते हैगे जी बैकग्राउंड बैकग्राउंड पठानकोट पंजाब हां जी हिमाचल प्रदेश ओए होए होए इत्थे आके दोस्त बने हो नहीं ये मेरा कजन है ओके ओके मेला देखण आज ही आए हो कि पहला भी आए हो पहला भी आ चुके हैं पर कार्निवल दा आज पता लग गया किद्दा दा लग्या आके इत्थे बहुत वधिया लग गया मछियां देख आए सी हां जी हां जी किद्दा दीयां लगियां वधिया सी के ऊपर 2 लाख स्पीशीज सी वैसे एक्साइटेड सी के इत्थे इद्दा दा पहली बारी होया ना कुछ हां जी बिल्कुल अच्छा तुसी पहला कभी मेला देखया कोई हां जी केड़ा यही देखिया बार बार नहीं तो मतलब शहरा वाला मेला देखिया पिंड वाला नहीं देखा भी देखे जी कोई याद होवे पिंड जाते रहते मेले लगते रहते हैं हाँ जी तुसी कभी देखे तो हिमाचल च लगते मेले हाँ हर सर एक तो ये हर सर में लगता है और एक ये पानीपुर में यानी कि एक तो ये बड़े बड़ा जैसे ऐसे ऐसा मेला लगता है और एक जैसे छोटा सा मेला लगता है जहाँ पे यानी कि खाली एक तो ये छोटा सा ये खेलने वाला था और शहरा वाले था ना ता करके छोटा है नहीं अच्छा मैंने ये दसो कि जो मेला वर्ड तुम सुनते हो सब तो पहला दिमाग दे विच की आता बहुत सारी खाने पीने की चीजें और गेम्स तुहाडे घूमन फिरन जाने बस घूमन फिरन कुछ खरीदया नहीं खरीदे खरीदे हैं
ਮੈਨੂੰ ਆਪ ਨਹੀਂ ਪਤਾ ਕੀ ਹੈ ਪਤਾ ਨਹੀਂ ਕੀ ਹੈ ਪੈਨਸਲ ਆ ਕਿ ਕੀ ਹੈ ਕੁਛ ਐਵੇਂ ਹੀ ਲਿਆ ਹਾਂਜੀ ਸ਼ੌਂਕ ਹੈ ਬਸ ਹਾਂਜੀ ਮਿੱਤਰਾਂ ਸ਼ੌਂਕ ਹਥਿਆਰਾਂ ਦਾ ਹਾਂਜੀ ਓਕੇ ਚਲੋ ਮੇਲਾ ਘੁੰਮੋ ਫਿਰ ਥੈਂਕ ਯੂ ਸੋ ਮਚ ਨਾਲ ਦੇ ਨੇ ਲਫਾਫਾ ਖੋਲਿਆ ਤੁਹਾਡੇ ਹਾਂਜੀ ਹਾਂਜੀ ਬਿਲਕੁਲ ਖੋਲਿਆ ਨਾਲ ਦਾ ਸੀ ਸਮਾਨ ਕਿ ਤੁਹਾਡਾ ਸਮਾਨ ਉਹਨਾਂ ਦਾ ਸੀ ਪੈਸੇ ਮੈਂ ਦਿੱਤੇ ਮੇਰੀ ਘਰ ਵਾਲੀ ਹੈ ਉਹ ਆ ਉਹ ਤਾਂ ਫਿਰ ਨਾਲ ਚੱਕਣਾ ਪੈਂਦਾ ਨਾ ਹਾਂ ਚੱਕਣਾ ਪੈਂਦਾ ਬੰਦੇ ਨੂੰ ਨੰਬਰ ਬਣਾਉਣ ਨੂੰ ਖਾਲੀ ਕਰਤੇ ਹੱਥ ਤੁਹਾਡੇ ਬਿਲਕੁਲ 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 ਕਿੰਨੇ ਪੈਸੇ ਖਰਚ ਲਏ ਇੱਥੇ ਤਾਂ ਘੱਟ ਹੀ ਖਰਚ ਹੋਏ ਹੁਣੇ हाँ इतने तो घट ही खर्च हो गया ज्यादा खर्च नहीं हो 1000 रुपया खर्च हो गया होना हुणे आए जस्ट हुणे आए पहला आपा गए हैं टनल बटुआ फिर खोलिया ही है हाँ खर्चन नु हैगी मैडम साडी ओके हैगे किथों दे हो तुसी मैं चंडीगढ़ बॉन वाटर चंडीगढ़ दी हां की करदे हो मैं सिविल इंजीनियर हां जी अच्छा जी ते नाल दे मेरे इमीग्रेशन च है बाहर भेज दे लोकां नु हां जी हां जी ओके ओके चलो बढ़िया गल्ला थोड़े 3B2 वाले एरिया च ही हैगे ताही मैं थानू पुछया मैं पुछदे सी उधर भी शूट करदे हुंदे अच्छा मैनू ए दसो कि जदों मेला वर्ड सुनदे हो सब तो पहला दिमाग च की आउंदा मेला वर्ड दो चीजां आंदियां पहला तां जे आपां पंजाब च फर्स्ट आंदा है कि शायद साडे कल्चर दा कुछ दिखाया जाऊगा हैना मतलब जिद्दां कुछ भी हो गया पुराने टाइम तुसीं देखदे सी चखरियां हुंदियां सीगियां कुछ बना रहे हैं कुछ मदानियां हो गई ये सब हो गया या फिर झूले चाले हो गए वो तो बच्चे होंदे सी पहला आंदे सी आज बड़े हो गए बड़े बच्चे शहरां वाले मेले रह गए कार्निवल जिन्हां नूं कार्निवल राइट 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 कार्निवल अच्छा ते फिर मैनूं ए दसो कि कुछ खरीदिया तुसीं अपने लिए भी कि कल्ला मैम लिए खरीदिया इक्को गल है जी छोटे छोटे मैं जस्ट गल ही कर रहा सी वाइफ नाल अपनी हाँ। कि मैं 14-15 साल पहला मतलब चलो बच्चे होंदे सी उदों मेले मुले च गए हैं उदों झूले चाले ले डरदे डुरदे होंदे सीगे सट सुट भी खादी है हाँ। बट उदों स्वाद कुछ होर सीगा बचपन दा ओ ते ए टोटल डिफरेंट है उत्थे तुसीं देखोगे ते समान खरीदने वाला है बट कल्चर वाला कुछ नहीं अपना पकौड़िया जलेबियां दी खुशबू आउंदी आ इत्थे ए वो चीज़ नहीं है हुण इत्थे सिर्फ शॉपिंग रह गई मेले तां पहला होंदे सीगे कल्चर होंदे सी सोंग्स होंदे सीगे आइटम्स होंदी गिद्दा होंदा भंगड़ा होंदा वो एक पूरा एटमोसफेयर बनता सीगा अखाड़े लगदे होंदे अखाड़े भी लगदे होंदे सीगे हुण ठीक है हुण जो भी है ये भी वधिया है अज जो हैगा समय दे हिसाब नाल वधिया पर ए प्लस पॉइंट आ कि शहरां दे विच भी इदां दे मेले लगदे मैं ये कहना चाहूंगा कि बंदा टाइम दे नाल बिल्कुल एक्सेप्ट करके उहनूं चेंज होना चाहिए लेकिन अपने रूट्स नहीं बंदे नूं भुलने चाहिए तुसीं भावें अज कैनेडा बैठे हो बट ये ना भुल जाओ ਕਿੱਥੋਂ ਗਏ ਹੋ ਉਹ ਚੀਜ਼ ਉਹ ਕਲਚਰ ਉਹ ਹਮੇਸ਼ਾ ਬੰਦੇ 'ਚ ਰਹਿਣਾ ਚਾਹੀਦਾ ਮੇਰੇ ਅਕੋਰਡਿੰਗ ਕਿੱਦਾਂ ਹੀ ਠੀਕ ਹੋ ਹਾਂਜੀ ਵਧੀਆ ਜੀ ਕਿੱਥੋਂ ਦੇ ਹੋ ਮੂਣਕ ਸੰਗਰੂਰ ਆਓ ਅਸੀਂ ਮਾਨਸਾ ਤੋਂ ਸੰਗਰੂਰ ਤੋਂ ਕੀ ਕਰਦੇ ਹੋ ਸਟੱਡੀ ਕਰਦੇ ਆ ਕਿਹੜੀ ਕਲਾਸ 'ਚ ਬੀਏ ਫਸਟ ਇਅਰ ਓਕੇ ਐਸਡੀ ਕਾਲਜ ਕਰ ਰਹੇ ਹਾਂ ਕਿਹੜੀ ਕਲਾਸ 'ਚ ਬੀਏ ਫਸਟ ਇਅਰ ਤਿੰਨੋਂ ਹਾਂਜੀ ਬੀਐਸਸੀ ਫਸਟ ਇਅਰ ਐਸਡੀ ਕਾਲਜ 'ਚ ਪੜ੍ਹਦੇ ਆ ਤਿੰਨੇ ਅਸੀਂ ਇੱਥੇ ਆ ਕੇ ਮਿੱਤਰ ਬਣੇ ਹੋ ਕਿ ਪਹਿਲਾਂ ਤੋਂ ਜਾਣਦੇ ਹੋ ਨਹੀਂ ਅਸੀਂ ਦੋਵੇਂ ਜਾਣਦੇ ਸੀ ਇੱਥੇ ਮਿਲੇ ਹਾਂ ਮਿਲੇ ਹਾਂ ਇਹ ਤੁਹਾਡੇ ਦੋਨਾਂ ਦੇ ਵਿੱਚ ਆ ਗਿਆ ਨਾ ਹੁਣ ਵੀ ਵਿੱਚ ਹੀ ਖੜਿਆ ਹੈ ਵਿੱਚ ਹਾਂਜੀ ਕਨਫਿਊਜ਼ ਹੀ ਹੋ ਗਏ अच्छा मैंने दसो कि मेले ते आज ही आए हो नहीं मैं कह रहा पहला भी आए सी ते मैं आज इन्हां नु लेके आया इन्हां लेके आए हो मैं थोनू वधिया थां घुमा के लेयाने हां हाय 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 किद्दा दा लगा मेला वधिया जी सब तो वधिया की लगा ਇੱਥੇ ਫਿਸ਼ਾਂ ਦੇਖਣ ਆਏ ਸੀਗੇ ਬਸ ਦੇਖਦੇ ਆ ਫਿਸ਼ਾਂ ਨਹੀਂ ਜਾਣਾ ਹਜੇ ਦੇਖਣੀਆਂ ਤੇ ਦੇਖਿਆ ਕਿ ਹੁਣੀ 150 ਰੁਪਏ ਦੀ ਆ ਬਸ ਟਿਕਟ ਉਹ ਤਾਂ ਕੋਈ ਹੋਣੀ ਦੇਖ ਲਾਂਗੇ ਹੁਣ ਅੱਛਾ ਮੈਨੂੰ ਇਹ ਦੱਸੋ ਕਿ ਪਹਿਲਾਂ ਕਦੀ ਕੋਈ ਮੇਲਾ ਦੇਖਿਆ ਹਾਂਜੀ ਪਟਿਆਲੇ ਲੱਗਦਾ ਜੀ ਜਿਹੜਾ 4 ਸਾਲਾਂ ਚ ਇੱਕ ਵਾਰ ਪਟਿਆਲਾ ਫੇਅਰ ਉੱਥੇ ਜਾਂਦੇ ਰਹੇ ਆ ਜੀ ਅਸੀਂ ਕੀ ਖਾਸ ਲੱਗਦਾ ਉੱਥੇ ਉੱਥੇ ਦਾ ਜੀ ਝੁੱਲੇ ਜੇ ਜਿਆਦਾ ਘੈਂਟ ਲੱਗਦੇ ਨੇ ਉਦੋਂ ਨਿਆਣੇ ਹੁੰਦੇ ਸੀ ਉਦੋਂ ਜਾਂਦੇ ਸੀ ਤਾਂ ਝੁੱਲਿਆਂ ਤੇ ਘੁੰਮਣਾ ਬਹੁਤ ਵਧੀਆ ਲੱਗਦਾ ਸੀ ਹਾਂਜੀ ਤੁਹਾਨੂੰ ਕੋਈ ਯਾਦ ਆ ਮੇਲਾ ਹਾਂਜੀ ਕਿਹੜਾ ਸਾਡੇ ਸ਼ਹਿਰ ਲੱਗਦਾ ਜੀ ਮਾਨਸਾ ਕਿਹੜਾ ਕਾਰਨੀਵਲੀ ਕਾਰਨੀਵਲੀ ਹੁੰਦਾ ਉਹ ਵੀ ਅੱਛਾ ਤੇ ਤੁਸੀਂ ਆਈ ਪਟਿਆਲੇ ਵਾਲਾ ਪਟਿਆਲੇ ਵਾਲਾ ਹੀ ਦੇਖਿਆ अच्छा तो जो पहला मेले तो हूँ देखते हो कि चेंज लगता जा की लगता क्या चीज यार होनी चाहिए अज के मेलों च भी ना चेंज तो जी नहीं कुछ भी लगे सेम ही है हाँ जी तो हाँ जी पहला समाजिक मेले होंगे हूँ जिम्मे आ झूले चाले आ गए जैसे शॉप्स आ गई पहला शॉप्स से खाण पीन का समान या चा हों बच्चा लगता मिस करते हो कि अजकल मेलों च होना चाहिए ਅੱਜਕੱਲ ਬਹੁਤ ਫਰਕ ਹੈ ਜੀ ਪਹਿਲਾਂ ਵਧੀਆ ਮੇਲੇ ਸੀਗੇ ਜੀ ਪਰਿਵਾਰਿਕ ਮੇਲੇ ਸੀਗੇ ਇਹ ਵੀ ਪਰਿਵਾਰਿਕ ਹੀ ਹੈ ਨਹੀਂ ਇੰਨਾ ਉਹ ਨਹੀਂ ਹੈਗਾ ਪਹਿਲਾਂ ਨਾਲੋਂ ਕੀ ਮਿਸ ਕਰਦੇ ਹੋ ਕੀ ਮਿਸ ਕਰਦੇ ਹੋ ਜਲੇਬੀਆਂ ਇਹ ਤਾਂ ਮੇਲਿਆਂ ਦੀ ਸ਼ਾਨ ਹੁੰਦੀ ਸੀ ਨਾ ਜਲੇਬੀਆਂ ਦੀ ਦੂਰੋਂ ਹੀ ਖੁਸ਼ਬੂ ਆਉਂਦੀ ਹੁੰਦੀ ਅੱਛਾ ਜਦੋਂ ਪਹਿਲਾਂ ਹੁੰਦਾ ਸੀ ਨਾ ਆਪਾਂ ਮੇਲਿਆਂ ਤੋਂ ਜਲੇਬੀਆਂ ਖਰੀਦ ਕੇ ਲੈ ਜਾਂਦੇ ਹੁਣ ਕੀ ਖਰੀਦ ਕੇ ਲੈ ਜਾਓਗੇ ਹੁਣ ਕੀ ਖਰੀਦਿਆ ਹਾਂ ਤਾਂ ਬਸ ਰੌਣਕ ਦੇਖਣ ਆਇਆ ਇੱਥੇ ਅੱਛਾ ਜਦੋਂ ਸਭ ਤੋਂ ਪਹਿਲਾਂ ਦਿਮਾਗ 'ਚ ਕੀ ਆਉਂਦਾ ਜਦੋਂ ਤੁਸੀਂ ਮੇਲਾ ਵਰਡ ਸੁਣਦੇ ਹੋ ਜਦੋਂ ਮੇਲਾ ਵਰਡ ਸੁਣਦੇ ਆਂਦਾ ਜੀ ਆਹੀ ਖਾਣ ਪੀਣ ਦੀ ਚੀਜ਼ਾਂ ਸਾਰ ਨਾਲੋਂ ਹਾਂਜੀ ਤੁਹਾਡੇ ਝੂਲੇ ਚਾਲੇ ਝੂਲੇ ਝੂਲੇ ਜੀ ਕੋਈ ਸ਼ਾਪਿੰਗ ਵੀ ਕਰਦੇ ਮੁੰਡੇ ਕਿ ਨਹੀਂ
ਸ਼ੋਪਿੰਗ ਤਾਂ ਕੀ ਹੈ ਜੀ, ਬਸ ਗੇਮ ਖੇਡਣਾ ਜੀ ਕਰਦਾ ਬਸ। ਉਹ ਜਿਹੜੇ ਅੱਜ ਮਿਲਦੇ ਹੁੰਦੇ ਪੈਸੇ ਨਿਕਲਦੇ ਆ, ਉਹ ਚ ਵੀ ਬਿਜ਼ਨਸ ਮਾਈਂਡ ਹੈ ਮੁੰਡੇ। ਖੇਡੀ ਗੇਮ ਕਿ ਨਹੀਂ? ਖੇਡ ਕੇ ਆਏ ਜੀ ਹੁਣ। ਬਸ ਜਿੱਤੇ ਕੀ ਜਿੱਤਿਆ? ਕੁਛ ਨਹੀਂ, ਬਸ ਖੇਡ, ਬਸ ਟਾਈਮ ਪਾਸ ਕਰਿਆ ਹੈ। ਉਹ ਜਦੋਂ ਨਹੀਂ ਨਿਕਲੇ ਉਦੋਂ ਟਾਈਮ ਪਾਸ ਕਰੇ, ਜੇ ਨਿਕਲੇ ਹੁੰਦਾ ਵੇਖਣਾ ਯਾਰ ਜਿੱਤ ਕੇ ਆਏ ਆ, ਹਨਾ। ਹਾਂਜੀ। ਕਿੱਦਾਂ ਜੀ, ਠੀਕ ਹੋ? ਹਾਂਜੀ ਠੀਕ ਆ। ਕਿੱਥੋਂ ਦੇ ਹੋ ਤੁਸੀਂ? ਇੱਥੇ ਚੰਡੀਗੜ੍ਹ ਦੇ। ਬੈਕਗ੍ਰਾਉਂਡ ਵੀ ਇੱਥੋਂ ਦਾ ਹੀ ਆ? ਬੈਕਗ੍ਰਾਉਂਡ ਤਾਂ ਹਾਂ ਇੱਥੇ ਦਾ ਹੀ ਹੈ। ਕੀ ਕਰਦੇ ਹੋ ਤੁਸੀਂ? ਮੈਂ ਹਾਊਸਵਾਈਫ। ਹਾਊਸਵਾਈਫ? ਯੈਸ। ਅੱਛਾ, ਚੰਡੀਗੜ੍ਹ ਦੇ ਵਿੱਚ ਤਾਂ ਅਕਸਰ ਹੀ ਇਹ ਕਾਰਨੀਵਲ ਲੱਗਦੇ ਰਹਿੰਦੇ ਆ, ਹਨਾ? ਤੁਸੀਂ ਹਰ ਵਾਰ ਆਉਂਦੇ ਹੋ? ਹਰ ਵਾਰ ਹੀ ਆਉਂਦੇ ਹਾਂ। ਕੁਝ ਖਰੀਦ ਕੇ ਵੀ ਲਿਜਾਉਂਦੇ ਹੋ? ਖਰੀਦਦੇ ਵੀ ਹੈਗੇ ਆ, ਪਰ ਇਸ ਵਾਰੀ ਸਮਥਿੰਗ ਡਿਫਰੈਂਟ। ਉਹ ਜਿਹੜਾ ਫਿਸ਼ ਐਕਵੇਰੀਅਮ, ਯੈਸ, ਉਹ ਕਿੱਦਾਂ ਦਾ ਲੱਗਿਆ? ਬਹੁਤ ਵਧੀਆ। ਵਧੀਆ ਲੱਗਿਆ? ਬਹੁਤ ਵਧੀਆ, ਕਿਉਂਕਿ ਇਦਾਂ ਦਾ ਮੈਨੂੰ ਲੱਗਦਾ ਕਿ ਆਪਣੇ ਲਾਗੇ ਛਾਗੇ ਇਦਾਂ ਦਾ ਕਦੇ ਲੱਗਿਆ ਹੀ ਨਹੀਂ ਲੱਗਦਾ। ਫਸਟ ਟਾਈਮ, ਆਈ ਥਿੰਕ ਸੋ। ਕਿਵੇਂ ਦਾ ਰਿਹਾ ਐਕਸਪੀਰੀਅੰਸ ਉੱਥੇ? ਬਹੁਤ ਅੱਛਾ। ਬਹੁਤ ਅੱਛਾ ਰਿਹਾ? ਆਪਾਂ ਗਾਣੇ ਗੁਣੇ ਚ ਦੇਖਿਆ ਨਾ ਫਿਲਮਾਂ ਬਹੁਤ ਹਾਂ ਬਿਲਕੁਲ ਨਹੀਂ, ਦੁਬਈ ਦੇਖਿਆ ਲੇਕਿਨ ਇੱਥੇ। ਚਲੋ ਠੀਕ ਹੈ, ਆਪਣੇ ਘਰ ਚ ਵੀ ਇੱਥੇ। ਹਾਂ ਬਿਲਕੁਲ, ਬੱਚਿਆਂ ਵਾਸਤੇ ਅੱਛਾ ਹੈ, ਅੱਛਾ ਫਨ ਹੈ। ਚਲੋ ਥੋੜਾ। ਅੱਛਾ ਮੈਨੂੰ ਇਹ ਦੱਸੋ ਕਿ ਤੁਸੀਂ ਪਹਿਲਾਂ ਕਦੀ ਕੋਈ ਮੇਲਾ ਦੇਖਿਆ? ਹਾਂ ਮੇਲੇ ਦੇਖੇ। ਕਿਹੜਾ ਕੋਈ ਯਾਦ ਆ ਕੋਈ ਮੇਲਾ ਕਿ ਲਾਈਕ ਹਾਂ ਉਹ ਪਹਿਲਾਂ ਮੇਲੇ 'ਚ ਇੱਦਾਂ ਕੁਛ ਹੁੰਦਾ ਸੀ? ਹਾਂ ਇੱਦਾਂ ਕੁਛ, ਪਹਿਲੇ ਪੁਰਾਣੇ ਟਾਈਮ 'ਤੇ ਤਾਂ ਹੋਰ ਟਾਈਪ ਦਾ ਸੀਗਾ। ਐਤਕੀ ਸਭ ਤੋਂ ਅੱਛਾ ਲੱਗਿਆ 34 ਹੀ, ਜਿਹੜਾ ਲੱਗਿਆ ਕਿ ਕਾਰਪੈਟਿਡ ਹੈ। ਹਾਂ ਪਹਿਲਾਂ ਨਹੀਂ ਹੁੰਦਾ ਸੀ ਕਾਰਪੈਟ? ਨੋ। ਫਿਰ ਉਹ ਕੀ ਹੁੰਦਾ, ਮਿੱਟੀ ਸੀ? ਯਾ। ਹਾਂ ਫਿਰ ਦੁਕਾਨਾਂ 'ਚ ਵੀ ਪੈ ਜਾਂਦੀ ਨਾ ਸਮਾਨ? ਜ਼ਿਆਦਾ ਦੁਕਾਨਾਂ 'ਤੇ ਤਾਂ ਜਿਹੜੀ ਪੈਂਦੀ ਹੋਈ ਅਸੀਂ ਥੋੜ੍ਹੀ ਦੇਰ ਲਈ ਆਉਂਦੇ ਹਾਂ, ਸਾਡੇ ਉੱਪਰ ਬੜੀ ਪੈਂਦੀ ਸੀ। ਅੱਛਾ ਮੈਨੂੰ ਇਹ ਦੱਸੋ ਕਿ ਜਿੱਦਾਂ ਪਹਿਲਾਂ ਦੇ ਮੇਲੇ ਹੁੰਦੇ ਸੀਗੇ, ਉਹਦੇ 'ਚੋਂ ਤੁਸੀਂ ਅੱਜ ਦੇ ਮੇਲਿਆਂ 'ਚ ਕੀ ਮਿਸ ਕਰਦੇ ਹੋ ਕਿ ਅੱਜ ਵੀ ਉਹ ਚੀਜ਼ ਹੋਣੀ ਚਾਹੀਦੀ? ਪਹਿਲੇ ਟ੍ਰੈਡੀਸ਼ਨਲ ਹੁੰਦੀਆਂ ਸੀਗੀਆਂ ਥੋੜ੍ਹੀ ਚੀਜ਼ਾਂ, ਅੱਜ ਹੁਣ ਉਹ ਘੱਟ ਗਈਆਂ ਹੈਗੀਆਂ। ਨੈਚੁਰਲੀ ਟਾਈਮ ਚੇਂਜ ਹੈਗਾ, ਹਰ ਇੱਕ ਚੀਜ਼ ਦਾ ਫਰਕ ਪੈਂਦਾ ਹੈਗਾ। ਠੀਕ ਹੈ ਆਲ ਦੋ। ਅੱਛਾ ਮੈਨੂੰ ਇਹ ਦੱਸੋ ਕਿ ਜਦੋਂ ਆਪਾਂ ਪਹਿਲਾਂ ਦੇ ਮੇਲੇ ਦੇਖਦੇ ਹੁੰਦੇ ਸੀ, ਜਲੇਬੀਆਂ ਪਕੌੜੇ ਤਾਂ ਪੱਕੇ ਲੈ ਕੇ ਹੀ ਜਾਂਦੇ ਹੁੰਦੇ ਸੀ ਘਰੇ, ਤਾਂ ਇੱਥੋਂ ਕੀ ਲੈ ਕੇ ਜਾਓਗੇ ਹੁਣ ਘਰ? ਦੇਖੋ ਜਦੋਂ ਮੇਰੇ ਬੱਚੇ ਛੋਟੇ ਸੀਗੇ ਤਾਂ ਇਹ ਟ੍ਰੈਂਡ ਸੀਗਾ, ਹੁਣ ਮੇਰਾ ਗ੍ਰੈਂਡਸਨ ਨਾਲ ਹੈਗਾ, ਹੁਣ ਚੇਂਜ ਹੋ ਗਿਆ, ਹੁਣ ਇਹ ਹੈਗਾ ਕਾਟਨ ਕੈਂਡੀ ਆ, ਇਹ ਆ ਉਹ, ਬਸ ਸਭ ਕੁਝ ਡਿਫਰੈਂਟ ਹੈ, ਹੈ ਨਾ? ਪਰ ਫਿਰ ਵੀ ਇੰਜੋਏ ਕਰਦੇ ਹੋ? ਇੰਜੋਏ ਫੁੱਲ। ਓਕੇ, ਥੈਂਕ ਯੂ ਸੋ ਮਚ ਜੀ ਗੱਲਬਾਤ। ਥੈਂਕ ਯੂ। ਕਿੱਦਾਂ ਜੀ, ਠੀਕ ਹੋ? ਬਿਲਕੁਲ ਠੀਕ। ਕਿੱਥੋਂ ਦੇ ਹੋ? ਫਰੋਮ ਗਿਲਕੋ ਵੈਲੀ। ਇੱਥੇ ਚੰਡੀਗੜ੍ਹ ਤੋਂ? ਯੈਸ। ਬੈਕਗ੍ਰਾਉਂਡ? ਆਫ ਬਰਨਾਲਾ, ਫਰੋਮ ਬਰਨਾਲਾ। ਓਕੇ ਠੀਕ ਹੈ। ਕੀ ਕਰਦੇ ਹੋ? ਆਨ ਬਿਜ਼ਨਸ। ਬਿਜ਼ਨਸ ਕਰਦੇ? ਆਈ ਐਮ ਹਾਊਸ ਵਾਈਫ। ਹਾਊਸ ਵਾਈਫ ਹੋ, ਠੀਕ ਹੈ ਜੀ। ਅੱਛਾ ਇਹ ਮੇਲੇ ਤੇ ਅੱਜ ਹੀ ਆਏ ਹੋ ਕਿ ਪਹਿਲਾਂ ਵੀ ਆਏ ਹੋ? ਵੀ ਆਰ ਓਨਰ ਆਫ ਦਿਸ ਫੇਅਰ। ਓ ਰੀਅਲੀ? ਰੀਅਲੀ। ਠੀਕ ਹੈ, ਬਹੁਤ ਵਧੀਆ। ਵੈਸੇ ਤੁਸੀਂ ਕੀਤਾ ਆ ਇਹ ਆ ਵਾਲੇ ਤੇ ਕਿ ਜਿੰਨੇ ਵੀ ਇੱਥੇ 34 ਚ ਲੱਗਦੇ ਆ ਉਹਨਾਂ ਸਾਰਿਆਂ ਦੇ ਹੁੰਦੇ ਕਿ ਡਿਫਰੈਂਟ ਡਿਫਰੈਂਟ ਹੁੰਦੇ? ਡਿਫਰੈਂਟ ਡਿਫਰੈਂਟ ਹਨਾ ਤੁਸੀਂ ਇਸ ਵਾਰ ਬਟ ਦਿਸ ਸਟੈਂਡਰਡ ਸਿਸਟਮ ਫਸਟ ਟਾਈਮ। ਹਾਂ ਇਹ ਤਾਂ ਹੈ ਕਿ ਸਾਰਿਆਂ ਨੇ ਇੰਜੋਏ ਵੀ ਕੀਤਾ, ਸਾਰਿਆਂ ਦਾ ਕਹਿਣਾ ਹੀ ਸੀਗਾ ਕਿ ਇਹ ਚੀਜ਼ ਪਹਿਲੀ ਵਾਰੀ ਆਈ ਹੈ ਚੰਡੀਗੜ੍ਹ ਸ਼ਹਿਰ ਦੇ ਵਿੱਚ ਵੀ, ਤਾਂ ਅੱਛੀ ਚੀਜ਼ ਆ, ਬੱਚਿਆਂ ਨੂੰ ਵੀ ਪਸੰਦ ਆ ਰਹੀ ਤੇ ਵੱਡਿਆਂ ਨੂੰ ਵੀ ਪਸੰਦ ਆ ਰਹੀ ਹੈ। ਕਿੱਦਾਂ ਪਲਾਨ ਬਣਿਆ ਕਿ ਹਾਂ ਇਹ ਚੀਜ਼ ਆਪਾਂ ਇੱਥੇ ਕਰਨੀ ਆ? ਇਹ ਦੁਬਈ ਮੇਂ ਦੇਖਾ ਥਾ। ਓਕੇ ਓਕੇ। ਯੈਸ। ਤੁਸੀਂ ਸੋਚਿਆ ਕਿ ਆਪਾਂ ਇੱਥੇ ਲੈ ਕੇ ਆਉਣੇ ਨੂੰ? ਹਸਬੈਂਡ ਨੇ ਦੇਖਾ ਥਾ, ਮੈਨੇ ਨਹੀਂ। ਓਕੇ। ਮੈਂ ਆਸਟ੍ਰੇਲੀਆ ਮੈਲਬੋਰਨ, ਮੇਰੇ ਬੱਚੇ ਮੈਲਬੋਰਨ ਮੇਂ ਹੈ। ਹਾਂਜੀ ਹਾਂਜੀ। ਅੱਛਾ ਠੀਕ ਹੈ ਜੀ। ਤੋ ਇੱਕ ਲੇਡੀਸ ਕਹਿ ਰਹੀ ਥੀ 200 ਤੋਂ ਕਿਆ ਇਸਕੀ 500 ਟਿਕਟ ਹੋਏ ਤੋ ਵੀ ਕਮ ਹੈ। ਦੇਖੇਂਗੇ। ਤੋ ਵੀ ਕਮ ਹੈ। ਆਹ ਕਮ ਹੈ। 300 350 ਤੱਕ ਕੀ ਫਿਸ਼ ਹੈ? ਨਹੀਂ ਉਹ ਤਾਂ ਹੈ ਕਿਉਂਕਿ ਸਿਰਫ 150 ਰੁਪਈਆ ਹੀ ਆ ਟਿਕਟ ਉਹਦੀ। ਅਸੀਂ ਦੇਖ ਕੇ ਆਏ, ਲੋਕਾਂ ਨਾਲ ਗੱਲਬਾਤ ਕੀਤੀ, ਸਾਰੇ ਐਕਸਾਈਟਡ ਵੀ ਹੈਗੇ ਆ। ਇਦਾਂ ਤਾਂ ਨਹੀਂ ਹੈਗਾ ਹੁਣ ਤੁਸੀਂ ਸੁਣ ਲਿਆ ਕਿ 500 ਵੀ ਘੱਟ ਹੋਊਗੀ ਤੇ ਤੁਸੀਂ ਵਧਾ ਦੋਗੇ? ਨੋ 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 ਨੋ। ਅੱਛਾ ਮੈਨੂੰ ਇਹ ਦੱਸੋ ਕਿ ਜਿੱਦਾਂ ਹੁਣ ਸ਼ਹਿਰਾਂ ਦੇ ਵਿੱਚ ਤਾਂ ਇਦਾਂ ਦੇ ਕਾਰਨੀਵਲ ਲੱਗਦੇ ਆ ਹਨਾ, ਪਹਿਲਾਂ ਜਿਹੜੇ ਮੇਲੇ ਹੁੰਦੇ ਸੀ ਪਹਿਲਾਂ ਵਾਲਾ ਕੋਈ ਮੇਲਾ ਦੇਖਿਆ ਤੁਸੀਂ? ਹਾਂਜੀ। ਕੀ ਖਾਸ ਲੱਗਦਾ ਹੁੰਦਾ ਸੀ ਪਹਿਲਾਂ ਦੇ ਮੇਲਿਆਂ 'ਚ? ਪਹਿਲਾਂ ਦੇ ਮੇਲਿਆਂ 'ਚ ਜਿਵੇਂ ਅੱਜ ਕੱਲ੍ਹ ਤਾਂ ਲੋਕਾਂ ਦਾ ਮਿੱਠਾ ਹੀ ਬਣਦਾ, ਅੱਗੇ ਲੋਕ ਜਲੇਬੀਆਂ ਖਾਂਦੇ ਸੀ। ਜਲੇਬੀਆਂ ਮਿਸ ਕਰਦੇ ਨਾ ਸਾਰੇ। ਹਾਂ ਤੁਸੀਂ ਗੁੜ ਖਾਂਦੇ ਸੀ, ਹੁਣ ਤਾਂ ਆਫਟਰ 40 ਇਅਰਸ ਮਤ ਸਭ ਕੁਝ ਬੰਦ ਹੋ ਜਾਂਦਾ। ਅੱਛਾ ਤੁਸੀਂ ਇਹ ਚੀਜ਼ ਮਿਸ ਕਰਦੇ ਹੋ ਕਿ ਅੱਜ ਕੱਲ੍ਹ ਦੇ ਕਾਰਨੀਵਲਸ ਦੇ ਵਿੱਚ ਵੀ ਉਹ ਚੀਜ਼ ਹੋਣੀ ਚਾਹੀਦੀ ਜੋ ਪਹਿਲਾਂ ਦੇ ਮੇਲਿਆਂ ਦੇ ਵਿੱਚ ਹੁੰਦੀ ਸੀ? ਹੋਣੀ ਚਾਹੀਦੀ ਹੈ, ਬਟ ਜਿਵੇਂ ਪਹਿਲਾਂ ਵਾਲਾ ਕਲਚਰ ਹੁੰਦਾ ਸੀ, ਹੁਣ ਜਿਵੇਂ ਜਿਹੜੇ ਬੱਚੇ ਨੇ ਉਹ ਮਤਲਬ ਕਹਿ ਦਿੰਦੇ ਨੇ ਆਪਣੀਆਂ ਮਾਵਾਂ ਨੂੰ ਵੀ ਤੁਸੀਂ ਪੁਰਾਣੇ ਖਿਆਲਾਂ ਦੇ ਹੋ, ਪੁਰਾਣੇ ਖਿਆਲਾਂ ਦੇ ਹੋ, ਮਾਡਰਨ ਜ਼ਮਾਨੇ 'ਚ ਜੀਣਾ ਸਿੱਖੋ। ਤੋ ਅੱਜ ਦਾ ਜਿਹੜਾ ਜ਼ਮਾਨਾ, ਹੁਣ ਜਿਵੇਂ ਪੁਰਾਣੀਆਂ ਪਿਕਚਰਾਂ ਦੇ ਗਾਣੇ ਨੇ, ਕੋਈ ਪੁਰਾਣੀ ਪਿਕਚਰ ਨਹੀਂ ਪਸੰਦ ਕਰਦਾ, ਪੰਜਾਬੀ ਪਿਕਚਰ ਕੋਈ ਨਹੀਂ ਪਸੰਦ ਕਰਦਾ, ਮਤਲਬ ਉਹਨਾਂ ਦਾ ਵੀ ਉਹੀ ਹੁੰਦਾ ਪੁਰਾਣੀ ਪਿਕਚਰ ਦਾ, ਆਈ ਐਲ ਯੂ ਦਾ ਆਈ ਲਵ ਯੂ, ਤੇ ਗਾਉਣ ਦਾ ਵੇ ਆਫ ਸਿੰਗਿੰਗ ਦਾ ਡਿਫਰੈਂਸ ਹੈ। ਹਾਂ ਬਿਲਕੁਲ ਬਿਲਕੁਲ।
ਪੰਜਾਬੀ ਗਾਣਾ ਬਾਬਲੇ ਪੰਜਾਬੀ ਸੁਣਾ ਦੋ ਹਾਂ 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 ਕੋਈ ਸੁਣਾ ਦੋ ਭਜਨ ਸੁਣਾ ਦਾ ਨਹੀਂ ਭਜਨ ਨਹੀਂ ਗਾਣਾ ਸੁਣਾਓ ਬਾਬੁਲ ਕੀ ਦੁਆਏ ਲੇਤੀ ਜਾ ਜਾ ਤੁਝੇ ਕੋ ਸੁਖੀ ਸੰਸਾਰ ਮਿਲੇ ਬਾਬੁਲ ਕੀ ਦੁਆਏ ਲੇਤੀ ਜਾ ਜਾ ਤੁਝਕੋ ਸੁਖੀ ਸੰਸਾਰ ਮਿਲੇ ਬਹੁਤ ਹੀ ਸੋਹਣਾ ਮੈਨੂੰ ਬਹੁਤ ਚੰਗਾ ਲੱਗਾ ਜੀ ਤੁਹਾਡਾ ਗੱਲ ਕਰਕੇ ਥੈਂਕ ਯੂ ਸੋ ਮਚ ਕਿੱਦਾਂ ਜੀ ਠੀਕ ਹੋ ਵਧੀਆ ਜੀ ਕਿੱਥੋਂ ਦੇ ਹੋ ਮੈਂ ਜੀ ਲੋਕਲ ਹੀ ਆ ਨਾ ਗਾਉਂ ਤੋਂ ਜੀ ਬੈਕਗ੍ਰਾਉਂਡ ਵੀ ਇੱਥੋਂ ਦਾ ਹੀ ਹੈ ਹਾਂਜੀ ਬੋਰਨ ਐਂਡ ਬ੍ਰੋਟ ਅਪ ਮੇਰਾ ਇੱਥੇ ਦਾ ਹੀ ਆ ਤੇ ਸਟੂਡੈਂਟ ਆ ਡੀਏਵੀ ਕਾਲਜ ਚ ਕਿਹੜੀ ਕਲਾਸ ਚ ਮੈਂ ਜੀ ਬੀਸੀਏ ਫਾਈਨਲ ਇਅਰ ਆ ਮੇਰਾ ਜੀ ਪੜਨ ਚ ਹੁਸ਼ਿਆਰ ਹੈਗੇ ਹੋ ਥੋੜੇ ਜੀ ਐਵਰੇਜ ਨੇ ਕਿ ਕਿਹੜੀਆਂ ਮਾਰਨ ਚ ਹੁਸ਼ਿਆਰ ਹੋ ਦੋਹਾਂ ਚ ਦੋਹਾਂ ਚ ਨਹੀਂ ਹੁਣ ਨਹੀਂ ਐਵਰੇਜ ਕਹਿ ਸਕਦੇ ਤੁਸੀਂ ਨਹੀਂ ਮਤਲਬ ਪੇਪਰਾਂ ਵੇਲੇ ਆਪਾਂ ਹਾਂਜੀ ਪੜ ਲੈਨੇ ਆ ਪੇਪਰਾਂ ਵੇਲੇ ਜੀ ਕੱਲੇ ਆਏ ਹੋ ਕਾਰਨੀਵਲ ਤੇ ਨਾ ਮੇਰੇ ਫਰੈਂਡਸ ਨਹੀਂ ਆਏ ਨਾ ਤੁਸੀਂ ਦੇਖ ਸਕਦੇ ਹੋ ਤਿੰਨ ਉਹ ਕਾਦੋਂ ਸਾਈਡ ਤੇ ਖੜ ਗਏ ਉਹਨਾਂ ਨੂੰ ਬੁਲਾਇਆ ਹੀ ਨਹੀਂ ਤੁਸੀਂ ਉਹ ਮੈਡਮ ਐਕਚੁਅਲੀ ਸਾਡਾ ਪਲਾਨ ਇਹੋ ਜਿਹਾ ਸੀ ਅਸੀਂ ਪਹਿਲੀ ਵਾਰ ਆਏ ਸੀ ਇੱਥੇ ਕਿੱਦਾਂ ਦਾ ਲੱਗਿਆ ਇੱਥੇ ਆ ਕੇ ਓਨੈਸਟਲੀ ਦੱਸਾਂ ਤਾਂ ਮਤਲਬ ਹੈ ਨਹੀਂ ਉਹਨਾਂ ਕੋ ਮਤਲਬ ਕੀ ਮਿਸ ਕਰਦੇ ਹੋ ਕਿ ਆ ਚੀਜ਼ ਹੋਣੀ ਚਾਹੀਦੀ ਆ ਅਕੋਰਡਿੰਗ ਟੂ ਮੀ ਤਾਂ ਦੇਖੋ ਜੀ ਜਿਹੜੀ ਪਿੰਡ ਦੇ ਮੇਲਿਆਂ ਦੀ ਗੱਲ ਹੁੰਦੀ ਹੈ ਵੀ ਆਪਸੀ ਪ੍ਰੇਮ ਪਿਆਰ ਹੁੰਦਾ ਜਿਹੜਾ ਭਾਈਚਾਰਾ ਹੁੰਦਾ ਵੀ ਸਾਰੇ ਮਿਲਦੇ ਇੱਕ ਦੂਜੇ ਨੂੰ ਉਹ ਚੀਜ਼ ਇੱਥੇ ਥੋੜੀ ਹੈ ਇਹ ਨਾ ਕਿ ਸਾਰੇ ਤਾਂ ਮਤਲਬ ਸ਼ਹਿਰਾਂ ਦੇ ਵਿੱਚ ਜੇ ਤੁਸੀਂ ਘਰ ਘਰ ਦਾ ਹੀ ਨਹੀਂ ਪਤਾ ਹੁੰਦਾ ਨਾਲ ਦੇ ਘਰ 'ਚ ਕੌਣ ਰਹਿੰਦਾ ਇਹ ਤਾਂ ਚਲੋ ਮੇਲੇ ਤੇ ਕਿਉਂ ਬੁਲਾਊਗਾ ਫਿਰ ਕੋਈ ਨਹੀਂ ਬੁਲਾਉਂਦਾ ਜੀ ਮਤਲਬ ਪਿੰਡਾਂ ਨੇ ਜੇ ਦੂਰੋਂ ਹੀ ਆਵਾਜ਼ ਪੈ ਜਾਂਦੀ ਦੂਰੋਂ ਹੀ ਆਵਾਜ਼ ਪੈ ਜਾਂਦੀ ਹੈ ਅੱਛਾ ਕੋਈ ਮੇਲਾ ਯਾਦ ਹੈ ਤੁਹਾਨੂੰ ਪਹਿਲਾਂ ਦਾ ਕੋਈ ਤੁਸੀਂ ਦੇਖਿਆ ਹੋਵੇ ਪਹਿਲਾਂ ਤਾਂ ਕੀ ਮੈਡਮ ਆਪਾਂ ਜਾਂਦੇ ਰਹਿੰਦੇ ਸਾਡੇ ਜੇ ਤੁਸੀਂ ਸੁਣਿਆ ਹੋਣਾ ਉੱਥੇ ਜੈਂਤੀ ਮਾਤਾ ਦਾ ਮੰਦਿਰ ਹੈ ਉੱਥੇ ਉੱਥੇ ਲੱਗਦਾ ਰਹਿੰਦਾ ਮੇਲਾ ਆਪਾਂ ਜਾਂਦੇ ਰਹਿੰਦੇ ਉੱਥੇ ਜਾਂਦੇ ਰਹਿੰਦੇ ਕੀ ਖਾਸ ਲੱਗਦਾ ਉਸ ਮੇਲੇ 'ਚ ਉਸ ਮੇਲੇ 'ਚ ਖਾਸ ਮੈਡਮ ਉੱਥੇ ਦੀ ਜਿਹੜੀ ਪਬਲਿਕ ਹੁੰਦੀ ਹੈ ਨਾ ਵੀ ਭਰਿਆ ਰਹਿੰਦਾ ਆਪਣਾ ਪੰਜਾ ਲੱਗਦਾ ਆਪਣਾ ਪੰਜਾ ਲੱਗਦਾ ਜੀ ਅੱਛਾ ਤੇ ਉਹਨਾਂ 'ਚੋਂ ਇੱਥੇ ਆਹ ਵਾਲੇ ਮੇਲੇ ਤੇ ਕਾਰਨੀਵਲ ਤੇ ਤੁਸੀਂ ਕੀ ਮਿਸ ਕਰਦੇ ਕਿੱਥੇ ਵੀ ਉਹ ਚੀਜ਼ ਹੋਣੀ ਚਾਹੀਦੀ ਹੈ ਇੱਥੇ ਮੈਡਮ ਐਸ ਸੱਚ ਮੈਨੂੰ ਇੱਥੇ ਤਾਂ ਲੱਗਿਆ ਨਹੀਂ ਮਤਲਬ ਮੈਨੂੰ ਜਿਹੜਾ ਲੱਗਦਾ ਭੀੜ ਜਿਹੜੀ ਹੈ ਉਹ ਮੈਨੂੰ ਦਿਖੀ ਨਹੀਂ ਇੱਥੇ ਮਤਲਬ ਉਹ ਚਾਹੀਦਾ ਤੁਹਾਨੂੰ ਰਸ਼ ਉਹ ਐਕਸਾਈਟਮੈਂਟ ਨਹੀਂ ਹੈ ਲੋਕਾਂ 'ਚ ਆਉਣ ਦੀ ਮੇਲਿਆਂ 'ਚ ਅੱਜ ਦੇ ਲੋਕਾਂ 'ਚ ਸਾਰੇ ਕੰਮਾਂ ਕਾਰਾਂ ਵਾਲੇ ਮਾੜਾ ਜਿਹਾ ਟਾਈਮ ਨਿਕਲਦਾ ਉਹ ਫਿਰ ਆਉਂਦੇ ਆ ਕਿ ਚਲੋ ਘੁੰਮੇ ਆਉਂਦੇ ਆ ਉਹ ਹੁਣ ਸਾਨੂੰ ਹੀ ਦੇਖ ਲਿਓ ਅਸੀਂ ਵੀ ਐਂ ਹੀ ਆ ਗਏ ਮਤਲਬ ਰੀਲ ਦੇਖੀ ਸੀ ਆਪਾਂ ਇੰਸਟਾ 'ਚ ਉਹ ਜਿਹੜੀ ਸੀ ਵਰਲਡ ਜਿਹੜਾ ਉਹਨਾਂ ਨੇ ਬਣਾਇਆ ਫਿਸ਼ ਵਾਲਾ ਤਾਂ ਉਹਦੇ ਕਰਕੇ ਅੱਛਾ ਮੈਨੂੰ ਇਹ ਦੱਸੋ ਕਿ ਜਦੋਂ ਮੇਲਾ ਵਰਡ ਤੁਸੀਂ ਸੁਣਦੇ ਹੋ ਸਭ ਤੋਂ ਪਹਿਲਾਂ ਤੁਹਾਡੇ ਦਿਮਾਗ ਦੇ ਵਿੱਚ ਕੀ ਆਉਂਦਾ ਐਕਸਾਈਟਮੈਂਟ ਜੀ ਹਾਂਜੀ ਕਿਸ ਚੀਜ਼ ਦੀ ਮਤਲਬ ਮੈਡਮ ਝੂਲਿਆਂ ਦੀ ਹਾਂਜੀ ਜਿਹੜਾ ਮਤਲਬ ਤੁਸੀਂ ਦੇਖ ਸਕਦੇ ਹੋ ਸਾਰੇ ਜਿਵੇਂ ਡੈਕੋਰੇਸ਼ਨ ਇੱਥੇ ਹੁੰਦੀ ਹੈ ਸਜਾਵਟ ਹੁੰਦੀ ਹੈ ਇਹ ਚੀਜ਼ ਦੀ ਹਾਂਜੀ ਇਹ ਮੇਲਿਆਂ ਦੀ ਇਹੀ ਚੀਜ਼ ਖਾਸੀਅਤ ਹੈ ਇੱਥੇ ਕੁਝ ਖਰੀਦਦੇ ਵੀ ਹੁੰਨੇ ਮੇਲੇ ਤੇ ਆ ਕੇ ਘੁੰਮ ਕੇ ਚੱਲ ਜਾਂਦੇ ਖਾਣੇ ਪੀਣੇ ਜੀ ਖਰੀਦਦੇ ਤਾਂ ਕੀ ਆ ਉਹ ਤਾਂ ਤੁਹਾਨੂੰ ਪਤਾ ਹੀ ਹੈ ਕੁੜੀਆਂ ਦਾ ਕੰਮ ਖਰੀਦਣਾ ਹਨਾ ਉਹ ਕੁੜੀਆਂ ਦਾ ਹੀ ਹੈ ਜੀ ਸਹੀ ਗੱਲ ਲੈ ਕੇ ਨਹੀਂ ਦਿੰਦੇ ਕਿਸੇ ਨੂੰ ਕਦੇ ਅੱਜ ਦੀ ਲਿਆ ਹੁਣੇ ਕੋਈ ਹੈ ਨਹੀਂ ਮੈਡਮ ਐ ਝੂਠ ਮਾਰੀ ਜਾਂਦੇ ਹੈ ਹੁਣੇ ਨਹੀਂ ਹੈ ਸੱਚੀ ਨਹੀਂ ਹੈ ਕੋਈ ਜੇ ਹੁੰਦੀ ਤਾਂ ਬੋਲਣ 'ਚ ਕੋਈ ਸੰਗਦਾ ਨਹੀਂ ਹੈ ਜੀ ਚਲੋ ਕੋਈ ਨਹੀਂ ਮੈਂ ਉਮੀਦ ਕਰਦੀ ਹਾਂ ਛੇਤੀ ਤੁਸੀਂ ਜੇਬ ਖਾਲੀ ਕਰਨ ਵਾਲੇ ਹੋਵੋ ਤੁਹਾਡੇ ਨਾਲ ਕੋਈ ਆ ਜਾਵੇ ਹੈਨਾ ਥੈਂਕ ਯੂ ਸੋ ਮਚ ਮੈਮ ਤੁਹਾਡੇ ਮੂੰਹ 'ਚ ਘਿਓ ਸ਼ੱਕਰ ਜੀ ਓਕੇ ਜੀ ਥੈਂਕ ਯੂ ਵੈਲਕਮ ਜੀ ਪੂਰਾ ਕਾਰਨੀਵਲ ਕਵਰ ਕਰ ਲਿਆ ਆ ਇਹਨਾਂ ਨੂੰ ਰਿਕੁਐਸਟ ਕਰਕੇ 뮤직 ਬੰਦ ਕਰਾਇਆ ਸੀਗਾ ਜੀ ਕਿੱਦਾਂ ਠੀਕ ਹੋ ਵਧੀਆ ਮੈਡਮ ਕਿੰਨੇ ਵਜੇ 뮤직 ਸ਼ੁਰੂ ਹੋ ਜਾਂਦਾ ਇੱਥੇ ਇਹ 5 ਵਜੇ ਸ਼ੁਰੂ ਹੋ ਜਾਂਦਾ ਦੁਪਹਿਰ 'ਚ ਹਾਂ ਔਰ 10 ਵਜੇ ਤੱਕ ਚੱਲਦਾ ਹੈ ਅੱਛਾ ਇੱਥੇ ਕੋਈ ਡਾਂਸ ਡੂਸ ਕਰਨ ਵਾਲਾ ਵੀ ਹੁੰਦਾ ਕਿ ਨਹੀਂ ਡਾਂਸ ਕਰੋ ਤੇ बच्चे हैं छोटे बच्चों के लिए मनोरंजन के लिए एंटरटेनमेंट के लिए रखा हुआ है ये और बहुत बढ़िया मतलब कार्निवल है आपने देखा होगा शोर सर तुसी पहला भी कार्निवल्स ते इदा लगाने हो म्यूजिक के नहीं हां जी मैं 3 साल से लगा रहा हूं फिक्स हो तुसी इथे इना दे नाल फिक्स नहीं है मैं मतलब फिक्स में ही है मैडम ओके अच्छा ये तन्नू पेमेंट भी दंदे है पेमेंट हां जी पर डे के हिसाब से चलता है ठीक मिल जांदा बस चंगा ही है तुसी इस तो अलावा भी कुछ करदे हो ਹਾਂਜੀ ਆਪਣਾ ਮੈਰਿਜ ਦਾ ਔਰ ਰਿਸੈਪਸ਼ਨ ਬਰਥਡੇ ਆਪਣਾ ਚੱਲਦਾ ਰਹਿੰਦਾ ਇਹਦੇ ਨਾਮ ਤਾਂ ਆਪਣੇ ਨਾਮ ਤੇ ਪਿਆ ਮੇਰਾ ਨਾਮ ਗੌਰਵ ਹੈ ਮੈਂ ਓਨਰ ਹਾਂ ਸਾਊਂਡ ਰੈਵੋਲੂਸ਼ਨ ਦੇ ਨਾਮ ਸੇ ਆਪਣਾ ਸੈਟਅਪ ਹੈਗਾ ਹਾਂਜੀ ਵਧੀਆ ਚੱਲਦਾ ਪਿਆ ਵਧੀਆ ਚੱਲਦਾ ਗਾਣੇ ਗੁਣੇ ਚੇਤੇ ਹੋਣੇ ਤੁਹਾਨੂੰ ਸਾਰੇ ਹਾਂਜੀ ਕੋਈ ਸੁਣਾਉਂਗੇ ਬਿਲਕੁਲ ਸੁਣਾਉਂਗੇ ਕਿਹੜਾ ਪੰਜਾਬੀ ਚ ਪੰਜਾਬੀ ਸੁਣਾ ਦੋ ਓਕੇ ਤਿੰਨ ਤੋਲੇ ਦੀਆਂ ਕੁੜੇ ਵਾਲਿਆਂ ਦੱਸ ਕਿਦੇ ਕਹਿਣੇ ਉੱਤੇ ਲਾਲਿਆਂ
मैनू क्यों पता कित्थे जाके आईए हुण तोरी फिरदी शरीफा वांगरा गैरत गैरत छणका के आईए जट दियां दित्तियां बना के झांजरा किन्नू दित्तियां ही झांजरा तुसीं ओके जी चंगा लगा जी गल करके बस दो मिनट बाद है ना तुसीं म्यूजिक ऑन कर लियो क्योंकि मैं एंडिंग कर दूंगा एक बार प्राइम व्यूज प्रोग्राम तुसी देख रहे सीगे 34 सैक्टर चंडीगढ़ दे विच जो कार्निवल लग्या है सी वर्ल्ड कार्निवल उत्थे आए सीगे हुण तां नेरा हो गया आ पर लोग इत्थे बहुत ही ज़्यादा इंजॉय कर रहे हैं। मेरा सवाल यह कि जो मेला वर्ड सुनते हो तो तुहाडे दिमाग दे विच सब तो पहला की आउंदा आ तुसी सारयां दा सुन ही लिया पहला दे हुण दे मेलियां दे विच कंपैरिजन भी किया जा रहा जे मैं अपनी गल करां तो मैनू भी वाकई दे विच ना जो मेला वर्ड सुनती जलेबियाँ पकौड़े दिमाग दे विच आउंदा झूले आउंदे इत्थे तुसी तरह तरह के झूले देख सकते हो क्योंकि मैनू याद है जो मैं छोटी हुंदी सीगी तो मेरे मम्मी अक्सर जलेबियां लैके आते होंगे उसका स्वाद ही वक्रा होंगे जे नहीं भी खानी होंगे इन्ना होंगे कि मम्मी ने जलेबियां लैके आनी है। बाकी तुम वीडियो देखी तुम्हें किमें दी लगी मेलों के बारे तुहाडा की कहना कॉमेंट करके दस्सो जे प्रोग्राम वधिया लगे उन्होंने लाइक भी करो शेयर भी करो हुण मैनू नीलम कुई नूं दो इजाजत तुसीं दे इधरों प्राइम एशिया टीवी तुहाडा अपना तुहाडे लई टेक केयर बाय रब रखा।